मॉर्निंग स्लाइड मिति 11 नवंबर 2021 दिन वीरवार थर्सडे THURSDAY थर्सडे। बच्चों नैस टैसट ਲਈ ਸਾਡੇ ਕੋਲ ਹੁਣ ਇੱਕ ਦਿਨ ਬਾਕੀ ਹੈ ਔਰ ਜਿਨ੍ਹਾਂ ਸਕੂਲਾਂ ਵਿੱਚ ਨੈਸ ਟੈਸਟ ਹੋਣਾ ਹੈ ਉਹ ਤੁਹਾਡੇ ਟੀਚਰਸ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਵੇਗਾ। ਅੱਜ ਦਾ ਵਿਚਾਰ ਕਿਤਾਬਾਂ ਪੜ੍ਹਨ ਤੋਂ ਵਧੀਆ ਕੋਈ ਮਨੋਰੰਜਨ ਨਹੀਂ। ਬੱਚਿਓ ਕਿਤਾਬਾਂ ਸਾਡੀਆਂ ਸੱਚੀਆਂ ਦੋਸਤ ਹਨ। ਕਿਤਾਬਾਂ ਪੜ੍ਹਨ ਦੇ ਨਾਲ ਮਨੋਰੰਜਨ ਵੀ ਹੁੰਦਾ ਹੈ ਅਤੇ ਸਾਡੇ ਗਿਆਨ ਵਿੱਚ ਵੀ ਵਾਧਾ ਹੁੰਦਾ ਹੈ। ਸਾਨੂੰ ਕਿਤਾਬਾਂ ਪੜ੍ਹਨ ਦੇ ਲਈ ਰੋਜ਼ਾਨਾ ਕੁਝ ਨਾ ਕੁਝ ਸਮਾਂ ਰੱਖਣਾ ਚਾਹੀਦਾ ਹੈ। ਗਿਆਨ ਵਿਗਿਆਨ। ਬਿਹਾਰ ਦੀ ਰਾਜਧਾਨੀ ਕਿਹੜੀ ਹੈ? ਬੱਚਿਓ ਬਿਹਾਰ ਦੀ ਰਾਜਧਾਨੀ ਪਟਨਾ ਹੈ। ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਹੈ? ਬੱਚਿਓ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਹੈ। ਸਾਡੀ ਰਾਸ਼ਟਰੀ ਖੇਡ ਕਿਹੜੀ ਹੈ? ਬੱਚਿਓ ਸਾਡੀ ਰਾਸ਼ਟਰੀ ਖੇਡ ਹਾਕੀ ਹੈ। ਅਨੀਮੀਆ ਕਿਸ ਖਣਿਜ ਦੀ ਘਾਟ ਕਾਰਨ ਹੁੰਦਾ ਹੈ? ਬੱਚਿਓ ਅਨੀਮੀਆ ਲੋਹੇ ਦੀ ਘਾਟ ਕਾਰਨ ਹੁੰਦਾ ਹੈ। ਸਾਹ ਲੈਣ ਲਈ ਸਾਫ਼ ਹਵਾ ਕਿੱਥੋਂ ਮਿਲਦੀ ਹੈ? ਬੱਚਿਓ ਸਾਹ ਲੈਣ ਲਈ ਸਾਨੂੰ ਸਾਫ਼ ਹਵਾ ਪੌਦਿਆਂ ਤੋਂ ਮਿਲਦੀ ਹੈ। ਆਓ ਬੁੱਝੀਏ ਜਾਂ ਅੱਜ ਦੀ ਬੁਝਾਰਤ। ਬਾਤ ਪਾਵਾਂ ਬਤੌਲੀ ਪਾਵਾਂ, ਬਾਤ ਨੂੰ ਲਾਵਾਂ ਝਾਂਜਰਾਂ, ਸਾਰਾ ਪਿੰਡ ਸੌਂ ਗਿਆ ਸ਼ੇਰੂ ਮਾਰੇ ਚਾਂਗਰਾਂ। ਬੱਚਿਓ ਇਸ ਬੁਝਾਰਤ ਦਾ ਜੋ ਸਹੀ ਆਨਸਰ ਹੈ ਉਹ ਹੈ ਕੁੱਤਾ। ਵਰਡਸ ਫਾਰ ਪ੍ਰੈਕਟਿਸ। ਫਸਟ ਵਰਡ ਇਜ਼ ਆਰ। HOUR ਆਰ। ਆਰ ਮੀਨ 1 ਘੰਟੇ ਦਾ ਸਮਾਂ। ਸੈਕਿੰਡ ਵਰਡ ਇਜ਼ ਔਨੈਸਟ। HONEST honest. Honest mean ईमानदार। Third word is honor. HONOUR honor. Honor mean सम्मान। Fourth word is white. WHITE white. White mean चिट्टा। Fifth word is rhyme. RHYME ਰਾਈਮ। ਰਾਈਮ ਮੀਨ ਕਵਿਤਾ। ਬੱਚਿਓ ਇਹ ਸੀ ਤੁਹਾਡੀ ਅੱਜ ਦੀ ਮੋਰਨਿੰਗ ਸਲਾਈਡ। ਆਸ ਕਰਦਾ ਹੈ ਕਿ ਤੁਸੀਂ ਇਸ ਵਿੱਚੋਂ ਕਾਫੀ ਕੁਝ ਸਿੱਖੋਗੇ ਅਤੇ ਇਸ ਨੂੰ ਬਾਅਦ ਵਿੱਚ ਰਿਵਾਈਜ਼ ਵੀ ਕਰੋਗੇ। ਬੱਚਿਓ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 12 ਤਰੀਕ ਨੂੰ ਸਾਡਾ ਜਿਹੜਾ ਨੈਸ ਦਾ ਟੈਸਟ ਹੋਣ ਜਾ ਰਿਹਾ ਹੈ। ਨੈਸ ਦੇ ਟੈਸਟ ਹੋਣ ਤੋਂ ਬਾਅਦ ਜੋ ਵੀ ਵਿਭਾਗ ਵੱਲੋਂ ਕੰਮ ਆਏਗਾ ਆਪਾਂ ਉਹ ਕਰਿਆ ਕਰਾਂਗੇ। ਤੁਸੀਂ ਚੈਨਲ ਨਾਲ ਸਾਰੇ ਜੁੜੇ ਰਹਿਣਾ। ਥੈਂਕ ਯੂ ਬੇਟਾ ਜੀ।